ਸਬਾਜੀ ਤੈਨੂੰ ਹੁਣ ਤੈਨੂੰ ਪੱਕਾ ਬੰਦੇ ਕੋ ਯਾਰ ਹਸਤੀ ਮਾਲ ਨਾਲ ਹੁੰਦਾ ਹੁੰਦਾ ਹਸਤੀ ਮਾਲ सारा शहर मत्था लेता कूलर भी देखना फोटो लगी पूरे देश जानता है कि नाम लेंदे कहिंदे ना दुनिया में सब तो वड्डी चीज होंदी है किसे नूं हसाना किसे दे रोंदे चेहरे ते मुस्कान लैना तो जो ये लैके आते हैं तो आओ तुहानू इन्हां नाल रूबरू कराने आ ते उन्हां नू जो लैके आए ने आपां उन्हां नाल भी तुहानू रूबरू कराने आ वो भी साडे जलंधर शहर की शान ने ते गाइस आओ तुहानू मिलवाने आ साडे नाल ने हस्ती मान नीटू शटरा वाले सत श्री अकाल सारिआं नू मेरी प्यार भरी सत श्री अकाल जी मैं तुहाडा भी नीटू शटरा वाला हस्ती मान और भाजी मैं तुहाडे गल तों बहुत नाराज़ हां किस गल्लों तुसीं कुदर पिज़्ज़ा इत्थे खोल लिया मैनू दस्सिआ नहीं सारिआं नू बुलाया पर मैनू बुला नहीं आ रहा बड़ी माड़ी हाय साडे तो वैसे गलती हो गई हुण तक असीं नीटू भाजी नूं इनवाइट नहीं कर पाए ते थैंक यू भाजी धन्नवाद तुहाडा तुसीं स्पेशली बहुत बोल रहे आ सर रहे सी पर सर नहीं तुहानूं मैं नाराज हां जी तुहानूं इहदा हरजाना भरना पैणा हरजाना दस्सो की भरना पऊगा तुसीं दो कूलर पिज़्ज़े मैनूं देणे ओए फ्री मैं पैसे नहीं कोस्ट कुछ नहीं करना कोई गल नहीं जी तुहानूं दो कूलर दे दे ए सब तुहाडी दौलत है भाजी थैंक यू सो थैंक यू तुहाडा तुहाडा कारोबार तुहाडा होर चले और कूलर पिज़्ज़ा खाण वाले तो लाइन लगी रहे सारे खा खा के दोबारा फिर आ ਤੇ ਜਿੰਦੇ ਹਸਤੀ ਮਾਨ ਆਂਦਾ ਉਦਾਂ ਲੋਕੀ ਸਾਰੇ ਆ ਵੈਸੇ ਹਸਤੀ ਮਾਨ ਬਹੁਤ ਲੇਟ ਹੋ ਗਏ ਆਣ ਨੂੰ ਹਨਾ ਹਾਂਜੀ ਇਹ ਜੀ ਬਾਹਰ ਮੀਂਹ ਪੈ ਰਿਹਾ ਸੀਗਾ ਹਨੇਰੀ ਚੱਲ ਰਹੀ ਸੀ ਉਹਦੇ ਵਿੱਚ ਉੱਡਦੇ ਪਏ ਸੀ ਘੁੰਮ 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 ਕੇ ਉੱਡਦੇ ਪਏ ਕਿ ਮੈਂ ਡਿੱਗ ਗਿਆ ਤੇ ਡਿੱਗ ਪਏ ਮੈਂ ਸੱਟ ਸੁੱਟ ਤੇ ਨਹੀਂ ਲੱਗੀ ਚੌਕਾ ਦਿੱਤੇ ਤੇ ਬੜੀ ਲੋਕੀ ਬਸ ਅੱਛਾ ਫਿਰ ਮੈਂ ਫੜ ਕੇ ਇੱਥੇ ਲਿਆਇਆ ਤੁਹਾਡੇ ਕੋਲ ਠੀਕ ਹੈ ਠੀਕ ਹੈ ਸੋ ਦੋਸਤੋ ਸਾਡੇ ਨਾਲ ਹੈਗੇ ਨੇ ਗਗਨਦੀਪ ਭਾਜੀ ਜੋ ਜਲੰਧਰ ਵਾਲੇ ਆਪਣਾ ਜਲੰਧਰ ਵਾਲੇ ਗਰੁੱਪ ਇਹਨਾਂ ਦਾ ਚੱਲਦਾ ਹੈ ਫੇਸਬੁੱਕ ਦੇ ਉੱਤੇ ਵੀ ਔਰ ਇੰਸਟਾਗ੍ਰam ਦੇ ਉੱਤੇ ਵੀ ਮੈਨੂੰ ਵੈਸੇ ਫੇਸਬੁੱਕ ਤੇ ਬਹੁਤ ਜ਼ਿਆਦਾ ਸਪੋਰਟ ਕਰਦੇ ਨੇ ਭਾਜੀ ਅੱਜ ਕੱਲ ਕਿਉਂਕਿ ਸਾਡਾ ਨਵਾਂ ਨਵਾਂ ਫੇਸਬੁੱਕ ਪੇਜ ਹੈ ਐਂਡ ਤੁਹਾਨੂੰ ਪਤਾ ਹੈ ਕਿ ਜਲੰਧਰ ਦੇ ਵਿੱਚ ਅਗਰ ਕੋਈ ਵੀ ਚੀਜ਼ ਨੂੰ ਰਿਪਰੈਜ਼ੈਂਟ ਕਰਨਾ ਹੋਵੇ ਤੇ ਸਭ ਤੋਂ ਪਹਿਲੇ ਇਹਨਾਂ ਨੂੰ ਇਨਵਾਈਟ ਕੀਤਾ ਜਾਂਦਾ ਹੈ ਹਰ ਚੀਜ਼ ਨੂੰ ਅੱਗੇ ਲੈ ਕੇ ਜਲੰਧਰ ਨੂੰ ਜ਼ਿਆਦਾਤਰ ਹਾਈਲਾਈਟ ਕਰਨ ਵਾਲੇ ਗਗਨ ਭਾਜੀ ਨੇ ਐਂਡ ਬੜੀ ਖੁਸ਼ੀ ਹੁੰਦੀ ਹੈ ਕਿ ਆਪਾਂ ਜੁੜੇ ਹੋਏ ਹਾਂ ਮੈਨੂੰ ਬੜੀ ਖੁਸ਼ੀ ਮੈਂ ਹੁੰਦੀ ਹੈ ਕਿ ਇਦਾਂ ਦਾ ਪਿਆਰ ਸਾਡਾ ਆਪਸ ਵਿੱਚ ਬਣਿਆ ਹੋਇਆ ਹੈ ਮੈਨੂੰ ਵੀ ਹੁੰਦੀ ਹੈ ਜੀ ਕਦੀ ਕਦੀ ਹੋਣੀ ਵੀ ਚਾਹੀਦੀ ਹੈ ਕਦੀ ਹੁੰਦੀ ਹੈ ਵੋਟਾਂ ਜ਼ਿਆਦਾ ਪੈ ਗਈਆਂ ਹਾਂ ਜ਼ਿਆਦਾ ਪੈ ਗਈਆਂ ਜਲੰਧਰ ਨੇ ਬੜਾ ਸਾਥ ਦਿੱਤਾ ਇਹਨਾਂ ਦਾ ਦੇਖੋ ਜਲੰਧਰ ਨੇ ਮੇਰਾ ਦਿਲੋਂ ਸਾਥ ਦਿੱਤਾ ਮੈਂ ਭਾਵੇਂ ਕਿਸੇ ਨੂੰ ਪੜਨ ਦਾ ਗਲਾਸ ਨਹੀਂ ਪਿਆ ਪਰ ਉਹਨਾਂ ਨੇ ਮੈਨੂੰ ਵੋਟਾਂ ਪਈਆਂ ਵੋਟਾਂ ਦਿੱਤੀਆਂ 4499 ਵੋਟ ਜਿਹੜੀ ਇੰਡੀਆ ਜਿਹੜੀ ਭਾਰਤ ਦੇਸ਼ ਦੇ ਵਿੱਚ ਕਿਸੇ ਨੂੰ ਨਹੀਂ ਪਈ ਉਹ ਵੋਟ ਦੀ ਪੁਸ਼ਕਾ ਹੋਈ ਪਈ ਮੈਂ ਇਹਨਾਂ ਦਾ ਇਹ ਬਾਕੀ ਗੱਲ ਹੈ ਭਾਜੀ ਇਦਾਂ ਮਜ਼ਾਕ ਮਜ਼ਾਕ ਚ ਇੱਕ ਇਲੈਕਸ਼ਨਾਂ ਦੇ ਵਿੱਚ ਖੜੇ ਹੋਣਾ ਔਰ ਇੰਨੀ ਵੋਟ ਲੈ ਕੇ ਜਾਣਾ ਨੋਟਾਂ ਨਾਲੋਂ ਵੀ ਜ਼ਿਆਦਾ ਨੋਟਾਂ ਨਾਲੋਂ ਵੀ ਜ਼ਿਆਦਾ ਪਾਰਟੀਆਂ ਦੇ ਉਮੀਦਵਾਰਾਂ ਨਾਲੋਂ ਵੀ ਜ਼ਿਆਦਾ ਵੋਟਾਂ ਪਈਆਂ ਦੇਖੋ ਹੁਣ ਤੇ ਵੱਡੇ ਵੱਡੇ ਕੰਮ ਆ ਰਿਹਾ ਹੁਣ ਸਾਡੀ ਫਿਲਮ ਆ ਰਹੀ ਹੈ ਬੈਟਮੈਨ 30 ਤਰੀਕ ਨੂੰ ਪੈ ਜਾਣੀ ਹੈ ਮੈਂ ਸੱਸ ਕੁੱਟਣੀ ਪਾਰਟ 2 ਫਿਲਮ ਉਹ ਵੀ ਆ ਰਹੀ ਹੈ ਔਰ ਉਹਦੇ ਵਿੱਚ ਵੱਡੇ ਵੱਡੇ ਕਲਾਕਾਰਾਂ ਨਾਲ ਮੈਂ ਹੈਗਾ ਜੀ ਤੇ ਹੁਣ ਤੇ ਵੈਸੇ ਮੈਂ ਸਲਮਾਨ ਖਾਨ ਹੀ ਕਹਿੰਦੇ ਸੀ ਮੈਂ ਫੋਨ ਨਹੀਂ ਚੱਕਿਆ ਸਲਮਾਨ ਖਾਨ ਅੱਛਾ ਚਲੋ ਸਲਮਾਨ ਭਾਜੀ ਨੇ ਇਹਨਾਂ ਦਾ ਫੋਨ ਨਹੀਂ ਚੱਕਿਆ ਵੈਸੇ ਉਹ ਉਹਨਾਂ ਦੀ ਗੱਲ ਕਰਦੇ ਨਾ ਬੰਬੇ ਵਾਲਿਆਂ ਦੀ ਹਾਂਜੀ ਹਾਂਜੀ ਅੱਛਾ ਚੱਕਿਆ ਨਹੀਂ ਫਿਰ ਮੈਂ ਤੇ ਮੈਂ ਸੁਣਿਆ ਸੀ ਤੁਸੀਂ ਬਿਗ ਬੋਸ ਦਾ ਵੀ ਪਲਾਨ ਕੀਤਾ ਹੋਇਆ ਆ ਮੈਂ ਤਾਂ ਛੋਟੇ ਮੋਟੇ ਸ਼ੋਅ ਚ ਕੀ ਜਾਣਾ ਭਾਜੀ ਸਾਡੇ ਕੋਲ ਟਾਈਮ ਕਿੱਥੇ ਸਹੀ ਗੱਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਸੁੱਤੇ ਰਹਿੰਦੇ ਟਾਈਮ ਹੀ ਨਹੀਂ ਟਾਈਮ ਹੁਣ ਬਿਲੋ ਵੀ ਜਾਵੇ ਹੁਣ ਇਲੈਕਸ਼ਨ ਦਾ ਕੀ ਪ੍ਰੋਗਰਾਮ ਆ ਗਿਆ ਇਲੈਕਸ਼ਨ ਦਾ ਪੱਖਾ ਖੋਲ ਨਹੀਂ ਜੀ ਫਿਰ ਸੁੱਤੇ ਕੁੱਟ ਗਏ ਹੁਣ ਆਪਾਂ ਮੇਰਾ ਆਪਾਂ ਇਲੈਕਸ਼ਨ ਦੀ ਤਿਆਰੀ ਕਰ ਲਾਂਗੇ ਠੀਕ ਹੈ 2000 ਜਿਹੜਾ ਅਗਲੇ ਸਾਲ 24 ਚ ਇਲੈਕਸ਼ਨ ਆ ਰਿਹਾ 24 ਤੇ ਅਸੀਂ ਜਿੱਤੇ ਪਏ ਆ ਮਾਨ ਜਦੋਂ ਮਰਜ਼ੀ ਦਿਖਾ ਲਓ ਐਸਾ ਜਿੱਦਾਂ ਪਿਛਲੀ ਵਾਰੀ ਜਿੱਤੇ ਸੀ ਨਹੀਂ ਹਾਰ ਵੀ ਸਕਦੇ ਆ ਜ਼ਮਾਨਤ ਵੱਜ ਗਈ ਸੀ ਕਿ ਜ਼ਮਾਨਤ ਹੀ ਗਈ ਹੈ ਜੀ ਬਾਕੀ ਕੁਝ ਨਹੀਂ ਗਿਆ ਜ਼ਮਾਨਤ ਜਬਤ ਹੋ ਗਈ ਦੇਖੋ ਜ਼ਮਾਨਤ ਵੀ ਜਬਤ ਹੋਈ ਨਹੀਂ ਸਾਡੀ ਬੇਇੱਜ਼ਤੀ ਵੀ ਹੋਈ ਹੈ ਕਈ ਵਾਰੀ ਕੀ ਕਰੀਏ ਜੀ ਇਹ ਸਾਰਾ ਕੁਝ ਨਾਲ ਹੀ ਚੱਲਦਾ ਜੀ ਨਹੀਂ ਲੋਕੀ ਕਈ ਵਾਰੀ ਵੋਟਾਂ ਮੰਗਣ ਜਾਂਦੇ ਜਦੋਂ ਉਹ ਪੁੱਟ ਵੀ ਦਿੰਦੇ ਆ ਨਹੀਂ ਲੋਕਾਂ ਦਾ ਪਿਆਰ ਬਹੁਤ ਮਿਲਦਾ ਵੋਟਾਂ ਨਾਲ ਮੈਂ ਤੁਹਾਨੂੰ ਇੱਕ ਆਪਣੇ ਗੱਲ ਦੱਸਦਾ ਜਿੱਥੇ ਸਾਡਾ ਘਰ ਹੈ ਨਾ ਪਿੱਛੇ ਗਲੀ ਵਿੱਚ ਕਿਸੇ ਨੇ ਸਾਡੇ ਘਰ ਤੋਂ ਛੱਤ ਤੋਂ ਇਹਨਾਂ ਦੀ ਵੀਡੀਓ ਮਤਲਬ ਛੋਟੀ ਸਿਸਟਰ ਨੇ ਰਿਕਾਰਡ ਕੀਤੀ ਸੀਗੀ ਇਹ ਵੋਟਾਂ ਮੰਗਣ ਆਏ ਸੀ ਉਦੋਂ ਇਸੇ ਐਡਰੈਸ ਦੇ ਵਿੱਚ ਤੇ ਮੈਨੂੰ ਇਹ ਸੀਗਾ ਕਿ ਇਸ ਵਾਰ ਇਹਨਾਂ ਦੇ ਜਿੱਤਣ ਦੇ ਚਾਂਸ ਪੂਰੇ ਪੂਰੇ ਨੇ ਤੇ ਮੇਰੇ ਹਿਸਾਬ ਨਾਲ ਮੈਂ ਦੁਆ ਕਰਦਾ ਤੁਸੀਂ ਆਉਣ ਵਾਲੇ ਐਮਪੀ ਤੁਸੀਂ ਹੋਵੋ
ਤੇ ਪ੍ਰਾਈਮ ਮਿਨਿਸਟਰ ਵੀ ਤੁਸੀਂ ਹੋ ਚਲੋ ਜੇ ਤੁਸੀਂ ਪ੍ਰਾਈਮ ਮਿਨਿਸਟਰ ਬਣ ਗਿਆ ਮੈਂ ਉਹਦੇ ਦੋ ਚਾਰ ਦੇ ਖਾਣ ਦੇ ਸਾਡੇ ਕੁਝ ਵੀ ਨਹੀਂ ਫ੍ਰੀ ਮੰਦਰ ਵਧੀਆ ਬਸ ਹੋਰ ਪੈਸੇ ਮੈਂ ਦਊਂਗਾ ਉਹਦੇ ਪੈਸੇ ਪੇਮੈਂਟ ਦਿਨ ਰਾਤ ਚੱਲੇਗਾ ਲੰਗਰ ਪਰ ਉਹਦੇ ਵਿੱਚ ਕੋਈ 10 ਦਿਨ ਵਾਸਤੇ ਚੱਲੂਗਾ ਅੱਛਾ ਜੀ ਠੀਕ ਹੈ ਜੇ ਮੈਂ ਜਿੱਤ ਕੇ ਜੇ ਮੈਂ ਹਾਰ ਗਿਆ ਫਿਰ ਮੈਨੂੰ ਲੋਕੀ ਖਵਾਉਣੇ ਫਿਰ ਤੁਹਾਨੂੰ ਦੋ ਖਵਾਉਣੇ ਦੋ ਅੱਜ ਖਵਾਵਾਂਗੇ ਦੋ ਦਿਨ ਖਵਾ ਦੇਵਾਂਗੇ ਠੀਕ ਹੈ ਇਹ ਆਹ ਗੱਲ ਨੋਟ ਕਰਕੇ ਰੱਖਣੀ ਜੀ ਵੈਸੇ ਤੁਹਾਡੇ ਭਾਈ ਕੁਲਰ ਪੀਜ਼ਾ ਬਹੁਤ ਟੇਸਟ ਹੁੰਦੇ ਆ ਸੋ ਮੈਨੂੰ ਪਤਾ ਲੱਗਾ ਜਿਵੇਂ ਤੁਸੀਂ ਜਗ੍ਹਾ ਚੇਂਜ ਕੀਤੀ ਇੱਥੇ ਆ ਗਏ ਤੇ ਮੈਂ ਤਾਂ ਭੱਜਾ ਹੀ ਆ ਨਾ ਭਾਜੀ ਉੜਦਾ ਮੈਂ ਨਾਲ ਹੀ ਉੜਦਾ ਦੇਖ ਉੜਦੇ ਉੜਦੇ ਵੀ ਤੁਸੀਂ ਰਸਤੇ ਦੇ ਵਿੱਚ ਕਿਰਮ ਨੰਦ ਲੇਟ ਹੋ ਗਏ ਰਸਤੇ ਤੇ ਰੁਕ ਕਿੱਥੇ ਗਏ ਸੀ ਡੇਢ ਮਹੀਨੇ ਬਾਅਦ ਮੀਂਹ ਮੀਂਹ ਪੈਂਦਾ ਪਿਆ ਸੀਗਾ ਨਾ ਫਿਰ ਮੀਂਹ ਦੇ ਵਿੱਚ ਤੁਹਾਨੂੰ ਪਤਾ ਹੀ ਇਹ ਗਿੱਲਾ ਹੋ ਗਿਆ ਬਸ ਸੱਤਾਂ ਚੱਲ ਰਹੀ ਬਾਅਦ ਸੇ ਸੇਵਾ ਸੇਵਾ ਕਰਨ ਚੱਲ ਗਏ ਮੈਨੂੰ ਲੱਗਦਾ ਬਾਅਦ ਚ ਫਿਰ ਅਸਤੀ ਮੰਨ ਕਿੱਥੇ ਉੜਦਾ ਫਿਰ ਜਕਰਾਮ ਲੱਗ ਜਾਂਦਾ ਵਾ ਬਹੁਤ ਕੁਝ ਹੋਏਗਾ ਕਹੋਗੇ ਤੁਹਾਨੂੰ ਗਾਣਾ ਵੀ ਸੁਣਾ ਦਿੰਦੇ ਗਾਣਾ ਸੁਣਾਓ ਜੀ ਗਾਣਾ ਸੁਣਾ ਦੇ ਇੱਕ ਤੁਹਾਡਾ ਕੋਈ ਪਿਆਰਾ ਜਿਹਾ ਗਾਣਾ ਸੁਣਾਓ ਪਹਿਲੇ ਡੀਜੀਪੀ ਪੰਜਾਬ ਲਓ ਜੀ ਸ਼ੁਰੂਆਤ ਡੀਜੀਪੀ ਪੰਜਾਬ ਤੋਂ ਕਰਾਂਗੇ ਬਾਕੀ ਅੱਛਾ ਜੀ DGP ਪੰਜਾਬ ਦਾ ਸ਼ਹਿਰੋਂ ਅਤੇ ਬਾਹਰ ਦਾ ਹੁੰਦੀ ਏ ਜਨਾਬ ਦਾ DGP ਪੰਜਾਬ ਦਾ ਉਹ ਬੱਲੇ DGP ਪੰਜਾਬ ਬਈ ਵੱਜਦੇ ਸਲੂਟ ਬਈ ਹੁੰਦੀ ਏ ਪਰੇਟ ਬਈ DGP ਪੰਜਾਬ ਦਾ ਕਰਤਾ ਖਜੇੜਾ ਬੰਦਾ ਖੱਪ ਬੱਲੀਏ ਨਿਕਾਲਤਾ ਹੈ ਉਸਕੇ ਵੱਟ ਬੱਲੀਏ ਵੈਰੀਆਂ ਨੂੰ ਦਿੰਦਾ ਜੜ ਪੱਟ ਬੱਲੀਏ ਉਹ DGP ਪੰਜਾਬ ਕਾ ਉਹ ਬੱਲੇ ਜੱਟ ਦੀ ਕੋਠੀ ਓਏ ਖੇਤਾਂ ਦੇ ਵਿੱਚ ਪਈਏ ਜੱਟ ਦੀ ਕੋਠੀ ਓਏ ਖੇਤਾਂ ਦੇ ਵਿੱਚ ਪਈਏ ਇੱਕ ਗੱਲ ਮੈਨੂੰ ਦੱਸੋ ਮਾੜਾ ਜਿਹਾ ਤੁਸੀਂ ਜਦੋਂ ਕੋਠੀ ਚੋਂ ਖੇਤਾਂ ਚੋਂ ਉੱਡਦੇ ਹੋ ਤੇ ਤੁਹਾਨੂੰ ਮਤਲਬ ਰਸਤੇ ਦਿੱਕਤ ਦੁੱਕਤ ਨਹੀਂ ਤਾਰਾ ਤੁਰਾ ਤਾਂ ਨਹੀਂ ਆਉਂਦਾ ਜਦੋਂ ਕਿਤੇ ਨੀਂਦ ਆ ਜਦੋਂ ਫਿਰ ਕਿਸੇ ਨਾ ਕਿਸੇ ਡਿੱਗ ਪਈ ਜਾਂਦਾ ਅੱਛਾ ਜਿਹਦੇ ਜਾਗਦੇ ਪਰ ਹਵਾ ਬਹੁਤ ਤੇਜ਼ ਹੁੰਦੀ ਜੇ 60 ਸੁੱਟ ਲੱਗ ਜੇ ਤਾਂ ਜੇ 60 ਲੱਗ ਜੇ ਤੇ ਫਿਰ ਅਜੀ ਲਾਈਕ ਕਰ ਦੋ ਪੱਟੀ ਬਣਵਾ ਦੇ ਪੱਟੀ ਬਣਵਾ ਦੇ अपने बहुत जाना मिट्टी लगती है बंदा फिर सस्ती मान आ रहा है नीटू भाजी कभी साहिल नु मिले होगा अगे कभी हां जी भाजी मिले भाजी अपन ब्याह दिते नहीं भाजी मैं ताडे नाल पहली बार मिल रहे नहीं मिल रहे भाजी नहीं मेरे को फोटो आ गई ताडी ਕਿੱਥੇ ਮਿਲੇ ਸੀਗੇ ਤੁਸੀਂ ਭਾਜੀ ਮੈਂ ਤੁਹਾਡਾ ਵਿਆਹ ਦੇ ਉੱਤੇ ਇੱਕ ਪੈਲਸ ਸੀਗਾ ਉਸ ਪੈਲਸ ਦੇ ਅੰਦਰ ਮਿਲੇ ਆ ਦੇਖੋ ਆ ਦੇਖੋ ਇਹ ਭਾਜੀ ਮੈਂ ਥੋੜੀ ਆ ਉਹ ਮੈਂ ਥੋੜੀ ਯਾਰ ਮਲਾ ਕੇ ਤੇ ਦੇਖੋ ਉਹ ਮੈਂ ਨਹੀਂ ਹੈਗਾ ਭਾਜੀ ਪਰ ਸਰ ਉਹ ਤਾਂ ਮੈਨੂੰ ਕਹਿੰਦੇ ਕੁਲਰ ਪੀਜ਼ਾ ਹੋਣੇ ਆਪਾਂ ਮੈਂ ਪੁੱਛਿਆ ਹੀ ਕਹਿੰਦੇ ਕੁਲਰ ਪੀਜ਼ਾ ਵਾਲੇ ਹਾਂਜੀ ਉਹ ਜਿੱਦਾਂ ਵਿਆਹਾਂ ਦੇ ਨਕਲੀ ਜੈਜ਼ੀ ਵੀ ਨਕਲੀ ਹੋਰ ਆਰਟਿਸਟ ਆਉਂਦੇ ਨਾ ਮੈਨੂੰ ਲੱਗਦਾ ਤੁਹਾਡੇ ਵੀ ਡੁਪਲੀਕੇਟ ਵਿਆਹਾਂ ਦੇ ਜਾਣ ਲੱਗ ਗਏ ਇੱਕ ਵਾਰ ਇਸ ਦਿੱਤੀ ਇੱਕ ਵਾਰ ਕੈਮਰਾ ਮਾਰਿਆ ਜਾਵੇ ਇਹ ਤੇ ਬੰਦੇ ਕਹਿੰਦੇ ਵੀ ਅਸੀਂ ਕੁਲਰ ਪੀਜ਼ਾ ਵਾਲੇ ਆ ਤੇ ਮਤਲਬ ਇਹ ਨਹੀਂ ਮੈਚ ਕਵਰ ਹੋ ਰਿਹਾ ਕਿ ਨਹੀਂ ਕੁਲਰ ਪੀਜ਼ਾ ਵਾਲੇ ਭਾਈ ਤੁਸੀਂ ਭਾਜੀ ਤੁਸੀਂ ਆਪ ਮਿਲਾ ਲਓ ਯਾਰ ਨਹੀਂ ਯਾਰ ਮਤਲਬ ਮੈਨੂੰ ਵਾਕਿਆ ਦੱਸੋ ਤੁਸੀਂ ਕੀ ਗੱਲ ਹੋਈ ਸਰ ਮੈਂ ਵਿਆਹ ਤੇ ਗਿਆ ਸੀ ਇਲਾਹੀ ਕੁੜੀ ਇਲਾਹੀ ਸੋਹਲ ਕੁੜੀ ਹੈ ਉਹਦਾ ਵਿਆਹ ਸੀਗਾ ਅਸੀਂ ਉਹਦੇ ਵਿਆਹ ਤੇ ਨੱਚਣ ਗਾਉਂਦੇ ਸੀ ਜਿੱਦਾਂ ਹੀ ਮੈਂ ਤੁਹਾਨੂੰ ਦੇਖਿਆ ਮਤਲਬ ਤੁਹਾਡੇ ਸ਼ਕਲ ਉਬਰੂ ਦੇਖਿਆ ਤੇ ਮੈਂ ਕੁਲਰ ਵਾਲੇ ਪੀਜ਼ਾ ਭਾਜੀ ਆਏ ਮੈਂ ਉਹਨਾਂ ਹੱਥ ਮਿਲਾਇਆ ਬੜਾ ਮੈਂ ਇੰਨੀ ਖੁਸ਼ੀ ਸੀ ਮੈਨੂੰ ਮੈਂ ਕੁਛ ਦੱਸ ਨਹੀਂ ਸਕਦਾ ਤੁਹਾਨੂੰ ਵੀ ਮੈਂ ਕਿਹਾ ਭਾਜੀ ਕੁਲਰ ਪੀਜ਼ਾ ਵਾਲੇ ਆਏ ਜੀ ਮੈਂ ਕਿਹਾ ਭਾਜੀ ਕਿੱਦਾਂ ਜੀ ਕਹਿੰਦਾ ਜੀ ਮੈਂ ਕੁਲਰ ਵਾਲੇ ਪੀਜ਼ਾ ਭਾਜੀ ਕਹਿੰਦਾ ਹਾਂਜੀ ਹਾਂਜੀ ਤੇ ਉਹਨਾਂ ਦੀ ਮਿਸਿਜ ਵੀ ਨਾਲ ਖੜੀ ਸੋ ਵੀ ਆਪਾਂ ਫੋਟੋ ਕਰਾਉਣਾ ਲੋਕੀ ਮੇਰੇ ਨਾਲ ਫੋਟੋ ਕਰਾਉਂਦੇ ਪਏ ਸੀਗੇ ਤੇ ਮੈਂ ਉਹਨਾਂ ਨਾਲ ਕਰਾ ਜਾ ਸਾਡੇ ਵੀ ਲੈ ਕੇ ਤੁਸੀਂ ਉਹਨਾਂ ਨਾਲ ਕਰਾ ਜੀ ਕੀ ਬਾਤ ਹੈ ਕੀ ਬਾਤ ਹੈ ਮੈਂ ਹਰਾਨ ਹਾਂ ਜੀ ਰੱਬ ਨੇ ਖੂਬ ਸਾ ਖੂਬ ਸੂਰਤ ਤੁਹਾਡਾ ਸੇਮ ਟੂ ਸੇਮ ਚਿਹਰਾ ਮੈਂ ਕਦੇ ਨਹੀਂ ਕਰਾਈ ਸਾਰੀ ਦੁਨੀਆ ਕਰਾਉਂਦਾ ਪਈ ਫਿਰ ਕੂਲਰ ਪੀਜ਼ਾ ਵਾਲਿਆਂ ਤੋਂ ਦੇਖੋ ਕਿੰਨੇ ਕੂਲਰ ਪੀਜ਼ਾ ਕੀ ਬਾਤ ਆ ਜੀ ਦੇਖੋ ਕਿੰਨੀ ਸਫਾਈ ਔਰ ਕਿੰਨੀ ਰੌਣਕ ਇੱਥੇ ਕੀ ਬਾਤ ਆ ਜੀ ਮੇਰਾ ਤਾਂ ਹੁੰਦੇ ਕਹਿੰਦਾ ਮੈਂ ਇੱਥੇ ਦੋ ਨਹੀਂ ਪਰ ਵਧੀਆ ਦੇਸੀ ਘਿਓ ਕੀ ਬਾਤ ਹੈ ਨਜ਼ਾਰੇ ਵਾਲੇ ਪਰ ਇਹ ਤੇ ਮਜ਼ਾ ਆ ਗਿਆ ਮੈਨੂੰ ਦੇਖ ਕੇ ਮੇਰਾ ਤਾਂ ਦਿਲ ਕਰਦਾ ਵੀ ਅੱਜ ਮੈਂ ਇੱਥੋਂ ਤਿੰਨ ਖਾ ਕੇ ਹੀ ਜਾਵਾਂ ਔਰ ਲੈ ਕੇ ਨਾ ਜਾਵਾਂ ਪਰ ਮੈਂ ਦੋ ਖਾ ਕੇ ਜਾਵਾਂ ਇੱਕ ਲੈ ਕੇ ਜਾਊਂਗਾ ਕੜਾਈ ਦੇ ਵਿੱਚ ਵੀ ਹੱਥ ਲਾਓ ਤੇ ਕੜਾਈ ਤੋਂ ਕੁਛ ਨੀ ਨਿਕਲਦਾ ਮਤਲਬ ਇੰਨੀ ਸਫਾਈ ਕਿਆ ਬਾਤ ਹੈ
मेनू तीन कूलर पीजे मिल जाते हैं दोस्तों। ये साढ़े कूलर पिज़्ज़ा लगन लगे अंदर हूँ, ये गर्मा गर्म साढ़े वास्ते तैयार हो जाने हैं। फिर आप खावे तो खा के दिखावे, दो मैं अपने वास्ते खाने वास्ते ला लिया पर एक मैं घर ले जाने वास्ते। सो भाजी तीन हूँ तीन पक्का सारे आया करो खाने यार, ती सारे ने सारे आया करो खान, क्योंकि भाजी बहुत दिलेर बंदे है। और की बात तुम एक हौली हौली चाहते ना आइए नहीं तीन ही तीन क्या बात है मजा हूँ। खान तो बाद दस्यो कि लग गया कलर पीजा तो मैं हनी मेरी बंद तो बोल गया कि लगा जी बहुत टेस्ट बहुत टेस्ट। ऑडियंस नहीं कुछ कहना चाहोगे थोड़ी तेन मैं खा लो यार टेस्ट ही ना मैं की करा कि जब कहना जिमें दिल के जीन कहना बार बार खाओ डर त्याग जीते खाने का के टेस्ट है ਇਹ ਜੇ ਸਟਾਪ ਹੋ ਗਿਆ ਇੱਕ ਕੁੱਲਰ ਪੀਜ਼ੇ ਦੇ ਗਾਣਾ ਬਣਾਓ ਮੈਂ ਸੁਣਿਆ ਤੁਸੀਂ ਗਾਣੇ ਫਟਾਫਟ ਬਣਾ ਲਿਓ ਹਾਂ ਕੁੱਲਰ ਪੀਜ਼ੇ ਦੇ ਗਾਣਾ ਤੇ ਬਣਾ ਕਰਦਾ ਕੰਮ ਐਸਾ ਕਮਾਲ ਵਾ ਜਿਹਦਾ ਨਾਮ ਕੁੱਲਰ ਪੀਜ਼ਾ ਵਾ ਜਿਹੜਾ ਖਾਣ ਵਾਲਾ ਬੰਦਾ ਵਾ ਉਹ ਖਾਂਦਾ ਹੀ ਰਹਿੰਦਾ ਵਾ ਬਾਅਦ ਚ ਉਹਨੂੰ ਕਿਸੇ ਉਸਤਾਦ ਜ਼ਿੰਦਗੀ 'ਚ ਭੁੱਲਦਾ ਨਹੀਂ ਕਹਿੰਦਾ ਬਾਰ ਬਾਰ ਮੈਂ ਕੁੱਲਰ ਪੀਜ਼ਾ ਖਾਣਾ ਵਾ ਕੁੱਲਰ ਪੀਜ਼ਾ ਖਾਣਾ ਵਾ ਵਾਹ ਗਾ ਕੇ ਸੁਣਾਓ ਇੱਕ ਵਾਰੀ ਥੋੜਾ ਜਿਹਾ ਗਾਣ ਵਾਲੀ ਟੋਨ 'ਚ ਹੋ ਜਾਏ ਕੁੱਲਰ ਪੀਜ਼ਾ ਖਾਣ ਵਾਲਿਆਂ ਦੀ ਲੰਮੀ ਲੈਣ ਲੱਗ ਜਾਣੀ ਆ ਜਿਹਨੇ ਚਮਚਾ ਖਾਧਾ ਉਹਦਾ ਟੇਸਟ ਬਦਲ ਜਾਣਾ ਹੈ ਗੱਲਬਾਤ ਸਿਰਾ ਲਾਉਣ ਵਾਲਾ ਮੇਰੀ ਕੁਦਰਤ ਪੀਜ਼ਾ ਹੈ ਜਿਹਨੂੰ ਹਸਤੀ ਨਾ ਨਹੀਂ ਕੀ ਕਰਦਾ ਮੇਰੀ ਕੁਦਰਤ ਹੁੰਦਾ ਹੈ ਲਿਖਣਾ ਪੈਣਾ ਤੁਹਾਨੂੰ ਗਾਣਾ ਇਹ ਤਾਂ ਦੇਖ ਕੇ ਲਵਾਂਗਾ ਬਾਈ ਤੁਸੀਂ ਗਾ ਲਿਓ ਭਾਜੀ ਕੀ ਬਾਤ ਹੈ ਕਿਆ ਟੇਸਟ ਜਦ ਉੱਧਰ ਬੈਠੇ ਹੋਏ ਉਹ ਕਹਿੰਦੇ ਇਕੱਲਾ ਹੀ ਖਾਈ ਜਾਂਦਾ ਕੋਈ ਗੱਲ ਨਹੀਂ ਮੈਨੂੰ ਖਾ ਲਾ ਨਾ ਮੈਂ ਤੁਹਾਡੇ ਕੋਲ ਭੇਜ ਦਾਂ ਜੋ ਤੁਸੀਂ ਇੱਥੇ ਆ ਜਾਓ ਆ ਜਾਂ ਤੁਸੀਂ ਐਡਰੈਸ ਲੈ ਕੇ ਆ ਜਾਓ ਐਡਰੈਸ ਵੀ ਦੱਸ ਦਿਓ ਬੜਾ ਸੌਖਾ ਹੈ ਐਡਰੈਸ ਤੁਸੀਂ ਦੱਸੋ ਭਾਈ ਐਡਰੈਸ ਆਪਣੀ ਪੁਰਾਣੀ ਦੁਕਾਨ ਦੇ ਬਿਲਕੁਲ ਨਾਲ ਹੀ ਹੈ ਦੋ ਦੁਕਾਨਾਂ ਅੱਗੇ ਨਾ ਪਾ ਜ਼ਿਆਦਾ ਕਈ ਜਾਣੇ ਨੂੰ ਨਾ ਹਜੇ ਲੋਕੇਸ਼ਨ ਨਹੀਂ ਪਤਾ ਲੱਗਦੀ ਕਈ ਜਾਣੇ ਸੋਚਦੇ ਆ ਕਿ ਲੋਕੇਸ਼ਨ ਸ਼ਾਇਦ ਕਿਤੇ ਸ਼ਿਫਟ ਕਰ ਲਿਆ ਆਪਾਂ ਬਟ ਜਿੱਥੇ ਆਪਣੀ ਪੁਰਾਣੀ ਦੁਕਾਨ ਹੈ ਉੱਥੇ ਹੀ ਆ ਕੇ ਤੁਸੀਂ ਕਿਸੇ ਨੂੰ ਪੁੱਛ ਸਕਦੇ ਹੋ ਬਿਲਕੁਲ ਨਾਲ ਹੀ ਉਹਦੇ ਹੁਣ ਤਾਂ ਕੁੱਲਰ ਪੀਜ਼ਾ ਆਪਾਂ ਕਾਫੀ ਵੱਡਾ ਵੱਡਾ ਲਿਖ ਦਿੱਤਾ ਅੱਗੇ ਫਰੈਸ਼ ਬਾਈਟਸ ਕੱਲਾ ਲਿਖਿਆ ਹੁੰਦਾ ਸੀ ਹੁਣ ਫਰੈਸ਼ ਬਾਈਟਸ ਦਾ ਲੋਗੋ ਨਾਲ ਲੱਗਾ ਹੋਇਆ ਬਟ ਕੁੱਲਰ ਪੀਜ਼ਾ ਵੱਡਾ ਵੱਡਾ ਹਾਈਲਾਈਟ ਕੀਤਾ ਹੈ ਲਵਲੀ ਸਵੀਟਸ ਦੇ ਬਿਲਕੁਲ ਨਾਲ ਦੀ ਦੁਕਾਨ ਹੈ ਬਾਕੀ ਗਗਨ ਭਾਜੀ ਆਪਣੇ ਚੈਨਲ ਦੇ ਉੱਤੇ ਕਰਦੇ ਰਹਿੰਦੇ ਆ ਬਾਰ ਬਾਰ ਦੱਸਦੇ ਰਹਿੰਦੇ ਜਲੰਧਰ ਵਾਲਿਆਂ ਨੂੰ ਬਿਲਕੁਲ ਵੀ ਜਲੰਧਰ ਵਾਲੇ ਤੇ ਅੱਜ ਕੁੱਲਰ ਪੀਜ਼ਾ ਖਾਈ ਸਾਰਿਆਂ ਨੇ ਤੇ ਮੌਜ ਮਨਾਈਏ ਤੇ ਮੇਲੇ ਲਾਈਏ ਸੋ ਦੋਸਤੋ ਅੱਜ ਦਾ ਐਂਟਰਟੇਨਮੈਂਟ ਲਈ ਇੰਨਾ ਹੀ ਅਤੇ ਨੀਟੂ ਭਾਅ ਜੀ ਜਾ ਰਹੇ ਨੇ ਵਰਦੀ ਇਹਨਾਂ ਨੇ ਲਾ ਲਈ ਆਪਣੀ ਥੈਂਕ ਯੂ ਜੀ ਮਿਹਰਬਾਨੀ ਜੀ ਅਤੇ ਵਲੋਗ ਨਾਲ ਇੱਦਾਂ ਵੀਡੀਓਜ਼ ਇੱਦਾਂ ਹੀ ਦੇਖਦੇ ਰਹੋ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਸ਼ੇਅਰ ਕਰਨਾ ਨਾ ਭੁੱਲਿਓ ਐਂਡ ਬਾਏ ਬਾਏ ਸਾਡੇ ਲੱਗਦਾ ਲਗਨ ਭਾਅ ਜੀ ਰਹਿ ਗਏ ਇੱਧਰ ਠੀਕ ਹੈ ਜੀ ਫਿਰ ਆਪਾਂ ਫਿਰ ਅਗਲੀ ਵੀਡੀਓ ਤੁਹਾਨੂੰ ਇਸੇ ਟਾਈਮ ਮਿਲਾਂਗੇ ਰਾਸਤੀਮਾਨ ਉੱਡ ਕੇ ਆਏਗਾ ਤੁਹਾਡੇ ਸਾਹਮਣੇ ਥੈਂਕ ਯੂ ਜੀ ਬਾਏ ਬਾਏ ਬਾਏ